जी दोस्तों, मेरे चैनल एजुकेशनल इन्फॉर्मेटिव शैल में ਤੁਹਾਡਾ स्वागत है। प्लीज़ लाइक ਤੇ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਦੋਸਤੋ, ਮੈਂ ਹਾਜ਼ਰ ਹਾਂ ਜੀ ਆਪਣੀ ਦੂਸਰੀ ਵੀਡੀਓ ਲੈ ਕੇ। ਇਸ ਵੀਡੀਓ ਵਿੱਚ ਆਪਾਂ ਪਿਛਲੀ ਵੀਡੀਓ ਦਾ ਰਿਵਾਈਜ਼ ਕਰਾਂਗੇ। ਜਿਸ ਤਰੀਕੇ ਨਾਲ ਆਪਾਂ ਪਿਛਲੀ ਵੀਡੀਓ ਦੇ ਵਿੱਚ 3-4 ਤਰੀਕੇ ਦੇ ਨਾਲ ਨੰਬਰਾਂ ਦਾ ਜੋੜ ਕਰਨ ਦੀ ਕੋਸ਼ਿਸ਼ ਕੀਤੀ ਸੀ, ਮੈਂ ਫਟਾਫਟ ਰਿਵਾਈਜ਼ ਕਰ ਦਿੰਦਾ। ਜਿਵੇਂ ਕਿ ਆਪਾਂ ਪਹਿਲਾ ਤਰੀਕਾ ਸੀ ਇਕੁਅਲ ਟੂ ਬਟਨ ਦੀ ਮਦਦ ਦੇ ਨਾਲ ਕੱਲੇ ਸੈੱਲ ਦੇ ਉੱਪਰ ਕਲਿੱਕ ਕਰਕੇ ਪਲੱਸ ਦਾ ਸਿੰਬਲ ਯੂਜ਼ ਕਰਕੇ इस तरीके ਦੇ ਨਾਲ ਆਪਾਂ ਜੋੜ ਕਰ ਸਕਦੇ ਸੀ। ਇਸ ਤੋਂ ਇਲਾਵਾ ਦੂਸਰਾ ਤਰੀਕਾ ਸੀ ਕਿ ਅਸੀਂ ਇਕੁਅਲ ਟੂ ਬਟਨ ਦਬਾ ਕੇ ਸਮ ਨਾਂ ਦਾ ਫੰਕਸ਼ਨ ਯੂਜ਼ ਕਰਕੇ ਔਰ ਮਾਊਸ ਦੀ ਮਦਦ ਦੇ ਨਾਲ ਇੱਥੋਂ ਰੇਂਜ ਸਿਲੈਕਟ ਕਰਕੇ ਵੀ ਅਸੀਂ ਐਂਟਰ ਦਬਾਉਣ ਤੋਂ ਬਾਅਦ ਸਮ ਕਰ ਸਕਦੇ ਸੀ। ਅਤੇ ਤੀਸਰਾ ਤਰੀਕਾ ਸੀਗਾ fx ਫੰਕਸ਼ਨ ਯੂਜ਼ ਕਰਕੇ ਤੇ ਇੱਥੋਂ ਫੰਕਸ਼ਨ ਸਮ ਫੰਕਸ਼ਨ ਲੈ ਸਕਦੇ ਸੀ। ਇਸ ਬਟਨ ਤੇ ਕਲਿੱਕ ਕਰਕੇ ਅਸੀਂ ਰੇਂਜ ਸਿਲੈਕਟ ਕਰ ਸਕਦੇ ਜੀ। ਜਿਹੜੇ ਵੀ ਸੈੱਲਾਂ ਦਾ ਜੋੜ ਸਾਨੂੰ ਚਾਹੀਦਾ ਹੈ ਉਹਨਾਂ ਸੈੱਲਾਂ ਨੂੰ ਸਿਲੈਕਟ ਕਰਕੇ ਓਕੇ ਬਟਨ ਤੇ ਕਲਿੱਕ ਕਰਾਂਗੇ ਤਾਂ ਵੀ ਆਨਸਰ ਆ ਜਾਏਗਾ। ਐਂਡ ਲਾਸਟ ਤੇ ਬੈਸਟ ਆਈਡੀਆ ਇਜ਼ ਸ਼ਾਰਟਕਟ ਕੀ। ਕੀਬੋਰਡ ਤੋਂ ਸ਼ਾਰਟਕਟ ਕੀ ਆਲਟਰ ਪਲੱਸ ਇਕੁਅਲ ਟੂ ਦਬਾਓਗੇ ਤਾਂ ਆਟੋਮੈਟਿਕਲੀ ਤੁਹਾਡਾ ਸਮ ਆ ਜਾਵੇਗਾ ਔਰ ਇਸ ਨੂੰ ਡਰੈਗ ਕਰਕੇ ਅਸੀਂ ਇਸ ਤਰੀਕੇ ਦੇ ਨਾਲ ਸਾਰੇ ਸੈੱਲਾਂ ਦੇ ਉੱਪਰ ਅਪਲਾਈ ਕਰ ਸਕਦੇ ਸੀਗੇ। ਅੱਜ ਆਪਾਂ ਪਰਸੈਂਟੇਜ ਕੱਢਣੇ ਸਿੱਖਾਂਗੇ। ਟੋਟਲ ਮਾਰਕਸ 300 ਦੇ ਵਿੱਚੋਂ, ਠੀਕ ਹੈ ਜੀ। 3 ਸਬਜੈਕਟ ਹੈ ਔਰ ਉਸ ਤੋਂ ਪਹਿਲਾਂ ਆਪਾਂ ਇਸ ਦੀ ਥੋੜੀ ਸੈਟਿੰਗ ਕਰ ਲਈਏ। ਜਿਵੇਂ ਆ ਕਾਲਮ ਛੋਟਾ ਹੈ, ਥੋੜੇ ਲੋਡ ਤੋਂ ਵੱਡੇ ਆ, ਅਸੀਂ ਇੱਕ ਨੂੰ ਕਰਕੇ ਵੀ ਇਸ ਦੀ ਵਿਡਥ ਸੈੱਟ ਕਰ ਸਕਦੇ ਆ। ਪਰ ਜੇਕਰ ਅਸੀਂ ਇਸ ਕਾਰਨਰ ਤੇ ਕਲਿੱਕ ਕਰਕੇ ਸਾਰਾ ਸਿਲੈਕਟ ਕਰ ਲਈਏ ਔਰ ਕਿਸੇ ਵੀ ਕਾਲਮ ਤੇ ਡਬਲ ਕਲਿੱਕ ਕਰੀਏ ਤਾਂ ਆਟੋਮੈਟਿਕਲੀ ਵੀ ਸਾਰੇ ਕਾਲਮ ਦੀ ਵਿਡਥ ਸੈੱਟ ਹੋ ਜਾਵੇਗੀ। ਹੁਣ ਅਸੀਂ ਪਰਸੈਂਟੇਜ ਕੱਢਦੇ ਹਾਂ। ਕੋਈ ਵੀ ਫਾਰਮੂਲਾ ਲਾਉਣ ਲਈ ਇਕੁਅਲ ਟੂ ਦਾ ਸਿੰਬਲ ਯੂਜ਼ ਕੀਤਾ ਹੀ ਜਾਣਾ ਹੈ। ਇਕੁਅਲ ਟੂ ਲਗਾਉਣ ਤੋਂ ਬਾਅਦ ਜਿਵੇਂ ਕਿ ਅਸੀਂ ਨਾਰਮਲ ਮੈਥਮੈਟਿਕਸ ਦੇ ਵਿੱਚ ਪਰਸੈਂਟੇਜ ਕੱਢਦੇ ਹਾਂ, ਅਸੀਂ ਓਬਟੇਨਡ ਮਾਰਕਸ ਲਵਾਂਗੇ, ਡਿਵਾਈਡ ਦਾ ਸਿੰਬਲ ਯੂਜ਼ ਕਰਾਂਗੇ ਔਰ ਉਸ ਨੂੰ ਟੋਟਲ ਮਾਰਕਸ ਦੇ ਨਾਲ ਡਿਵਾਈਡ ਕਰ ਦਾਂਗੇ। ਇਸ ਤਰੀਕੇ ਦੇ ਨਾਲ ਸਾਡੇ ਕੋਲ ਪਰਸੈਂਟੇਜ ਆ ਗਈ 68.3। ਔਰ ਇਹਨੂੰ ਥੋੜਾ ਹੋਰ ਬਿਹਤਰ ਕਰਨ ਲਈ ਇਸ ਸੈੱਲ ਉੱਪਰ ਰਾਈਟ ਕਲਿੱਕ ਕਰਾਂਗੇ। ਹੁਣ ਅਸੀਂ ਇੱਥੋਂ ਫਾਰਮੈਟ ਸੈੱਲ ਦੀ ਆਪਸ਼ਨ ਤੇ ਜਾਵਾਂਗੇ ਔਰ ਜਸਟ ਇੱਥੋਂ ਪਰਸੈਂਟੇਜ ਕਲਿੱਕ ਕਰਨਾ। ਅਗਰ ਡੈਸੀਮਲ ਦੇ ਵਿੱਚ ਤੁਹਾਨੂੰ ਨਹੀਂ ਚਾਹੀਦੇ ਤਾਂ ਤੁਸੀਂ ਇੱਥੇ 0 ਵੀ ਕਰ ਸਕਦੇ ਹੋ ਔਰ ਅਗਰ ਡੈਸੀਮਲ ਦੇ ਵਿੱਚ ਵੀ ਪਰਸੈਂਟੇਜ ਲੈਣਾ ਚਾਹੁੰਦੇ ਹੋ ਤਾਂ ਡੈਸੀਮਲ ਤੋਂ ਬਾਅਦ ਵਿੱਚ ਜਿੰਨੇ ਵੀ ਨੰਬਰਸ ਤੁਸੀਂ ਚਾਹੁੰਦੇ ਹੋ ਉਹਨੇ ਇੱਥੇ ਭਰ ਕੇ ਓਕੇ ਬਟਨ ਤੇ ਕਲਿੱਕ ਕਰ ਦਿਓ। ਲਓ ਦੋਸਤੋ, ਹੁਣ ਪਰਸੈਂਟੇਜ ਆਪਣੀ ਆ ਚੁੱਕੀ ਹੈ ਔਰ ਇਸ ਨੂੰ ਅਸੀਂ ਡਰੈਗ ਕਰਾਂਗੇ ਤੇ ਬਾਕੀ ਸੈੱਲਾਂ ਤੇ ਵੀ ਅਪਲਾਈ ਕਰ ਦਾਂਗੇ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਥੈਂਕ ਯੂ।